ਹੋ ਤੱਕਿਆਂ ਤੋਂ ਐਸ਼ ਤੱਕ, ਕੰਮ ਤੋਂ ਕੈਸ਼ ਤੱਕ, ਫਟੇ ਹੋਏ ਝੋਲਿਆਂ ਤੋਂ ਐਲਵੀ ਦੇ ਬੈਗ ਤੱਕ, ਸਾਈਕਲੋਂ ਮੇ ਬੈਕ ਤੱਕ, ਬੱਟਾਂ ਤੋਂ ਬਲੈਕ ਤੱਕ, ਸਾਨੂੰ ਕੁਝ ਸੋਹਣੀਏ ਨਹੀਂ ਕਿੱਦਾਂ ਰੱਸੀਆਂ ਆ। ਪਾਣੀ ਤੋਂ ਜੂਸ ਤੱਕ, ਅਸਲੇ ਲਈ ਰੂਸ ਤੱਕ, ਤੇਰਿਆਂ ਨੈਣਾਂ ਤੋਂ ਬਿਲੋ ਹੋਮਮੇਡ ਬੂਸ ਤੱਕ, ਬਾਟਾ ਵਾਲੀ ਚੱਪਲ ਤੋਂ ਨਾਈਕੀ ਦੇ ਸ਼ੂਜ਼ ਤੱਕ, ਸਾਨੂੰ ਕੁਝ ਸੋਹਣੀਏ ਨਹੀਂ ਕਿੱਦਾਂ ਰੱਸੀਆਂ ਆ। ਕਈਆਂ ਨੂੰ ਸ਼ੱਕ ਸੀ, ਕਈਆਂ ਲਈ ਮੇਰਾ ਲੱਕ